मेरी 2 लाख रुपया तनखा 750 करोड़ बैंक च कैश जमा है। मैं तो मुंबई तक पैदल चले जाना। गवर्नमेंट अपने पर ब्लेम नहीं लेती। मर गया कपड़ा नहीं लाया। मैं तो गोली मार दे सा तिठा बेटे जवान भी प्रॉपर्टी चंडीगढ़ बहुत ही सारी बेच असीं उत्थे रहिंदे आं जिथे परमात्मा जी दा आना जाना जफ्फी पा ले। डेढ़ लाख दी आ जी इहदी चेन नहीं मिली है। 18 साल हो गए सुरगी मिलने। 18 साल एक कच्चा सी जी। मैं फोन नहीं रख सकता। ऑर्डर नहीं। मैं मन कोई फोन दिखाए ना फोड़ दे थले का। लड़कियां बहुत है कराउण वास्ते लेकिन मैं बंद इत्थे रहण दा ही बेचारा भी इत्थे रहना सारी जिंदगी इत्थे रहना। अज दी डेट च गवर्नमेंट तो 2 लाख रुपया तनखा ले रही है। नहीं तो गोली मार दे सदी ऐसे बंदे नूं। चैलेंज है साडा। पुलिस ने फोन करके हुणे पुछ सकदे मेरे बारे में कौन है। मैं उड़ा दना सदा। मैं फट्टा नहीं करदा। चल जाना वाहगुरु जी का खालसा वाहगुरु जी की फतेह जी। असीं खड़े हां जी चंडीगढ़ 36 सैक्टर दे बस अड्डे ते। इत्थे एक इंसान पिया पढ़िया लिखिया वीरा है। ਸਾਨੂੰ ਇਹਦੀ ਵੀਡੀਓ ਭੇਜੀ ਕਿਸੇ ਵੀਰ ਨੇ। ਹੁਣ ਉਹ ਫੋਨ ਨਹੀਂ ਚੱਕ ਰਿਹਾ। ਉਹਨੇ ਵੀਡੀਓ ਭੇਜੀ 3 ਮਹੀਨੇ ਪਹਿਲਾਂ ਵੀਰੇ ਨੇ 2 ਮਹੀਨੇ। ਅੱਜ ਅਸੀਂ ਮਨੀ ਮਾਜਰੇ ਤੋਂ ਵੀਰ ਨੂੰ ਲੈ ਕੇ ਆਏ ਗੁਰਵਿੰਦਰ ਧਰਮਾਨ ਨੂੰ। ਅਤੇ ਅਸੀਂ ਕੇਸ ਦੇਖਿਆ ਵੀ ਚੰਡੀਗੜ੍ਹ 'ਚ ਹੋਰ ਵੀ ਕਈ ਕੇਸ ਸਾਨੂੰ ਲੋਕ ਸੰਗਤ ਵੀਡੀਓ ਭੇਜਦੀ ਰਹਿੰਦੀ ਹੈ ਭੈਣ ਭਰਾ। ਤਾਂ ਇਹ ਵੀਰੇ ਦੀ ਵੀਡੀਓ ਸਾਨੂੰ ਮਿਲੀ। ਆਪਾਂ ਮਿਲਦੇ ਹਾਂ ਦੇਖਦੇ ਹਾਂ ਵੀਰੇ ਦੀ ਕੀ ਹਾਲਤ ਆ ਕਿਉਂ ਇੱਥੇ ਪਿਆ। ਵੀਡੀਓ 'ਚ ਉਹਨੇ ਦੱਸਿਆ ਸੀ 14-15 साल हो गए इत्थे पए। भाई भाई सत श्री अकाल। ठीक है भाई सेहत ठीक है भाई जिंदा वसदा रहे भाई। और अभी तो तेरे दर्शन करन आए हैं भाई। होर सुनाओ भाई। बस बैठ गए भाई। होर सुनाओ भाई सेहत ठीक रही है। इस तो वध की कृपा होगा परमात्मा की कृपा की होनी है इस तो वध। सुरिंदरपाल सिंह पैसे की बदबू नहीं है। इंसान की इंसानियत की वेल्डिंग की वैल्यू है। सुरिंदर कुमार जी मेरा पैसा तुहाडा इत्थे छड़ जाणा। सुरिंदर कुमार शर्मा की बुक में ना 11 दिन 11 रातां स्टैंड होना खड़ना विदाउट टॉयलेट बाथरूम कुछ। अच्छा जी बड़ा सोना। अच्छा जी सुरिंदर कुमार जी बचपन तो तपस्या की थी। नशा कोई नहीं किता। बाजी बाप 4 किलो दूध मैं रोज पीना है। वाहिगुरु वाहिगुरु। बचपन तो स्टैमिना बनाया कैपेसिटी दूध का दूध छड़या दूध पी लियो। नहीं सुनो दूध पी लियो तोड़ा ही पीदा है। ओए नहीं वो तोड़ा ही है सब कुछ है। अमृत पी लिया दूध की तोड़े दर्शन हो गए। अमृत पी लिया अमृत हां दर्शना दे मिले है। ठीक है किन्नी हर बंदे को खुश होकर मिलता है। क्या तोड़ी रूह दारी है भाई। 24 घंटे परमात्मा जी खुश रखते हैं। ठीक है ना माड़ा सोचे तोड़ी रूह देख के खुश हो गए भाई। जफ्फी पा ले। नहीं नहीं कोई गल नहीं महाराज। सुरेंद्र कुमार जी। हां जी सर। मैं कहना रूह रू सुकून आ गया तुम अद्दे भी जनाब साडे रूह रू सुकून आ जा ना पूरा मूड ऑफ सेट हो गए। वो भी खुश होकर छाला मार दो बल्ले बल्ले। ਸੁਰਿੰਦਰ ਕੁਮਾਰ ਜੀ ਸਟੱਡੀ ਕੀ ਕੀਤੀ ਹੈ ਤੁਹਾਡੀ? ਹਾਂਜੀ ਪੜ੍ਹੇ ਕਿੰਨਾ ਤੁਸੀਂ? ਮੈਨੂੰ ਤੇ ਅਨਪੜ੍ਹ ਹੀ ਸਮਝੋ ਜੀ। ਅਨਪੜ੍ਹ ਹੀ ਸਮਝੀ ਜਿਹੜਾ ਬੰਦਾ ਮੇਰੇ ਕੋਲ ਸਵਾਲ ਆਉਂਦਾ ਮੈਂ ਆਪਣੀ ਗ੍ਰੈਜੂਏਸ਼ਨ ਫੇਲ ਕਰ ਦਵਾਂ। ਉਹ ਬਾਲ ਮੇਰੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੈ ਔਰ ਮੈਂ ਉਸੇ ਤੋਂ ਪਾਸੇ ਸਿੱਖੀ।
ਆਪਣੀ ਗ੍ਰੈਜੂਏਸ਼ਨ ਰੱਖਤੀ ਫਿਰ ਤਾਂ ਮੈਂ ਜ਼ੀਰੋ ਹੋ ਗਿਆ ਜ਼ੀਰੋ ਆਪਣਾ ਦੇਸ਼ ਦਾ ਸੰਵਿਧਾਨ ਕਿਹੜੇ ਸਨ ਚ ਬਣਿਆ ਸੀ ਹਾਂਜੀ ਆਪਣੇ ਦੇਸ਼ ਦਾ ਸੰਵਿਧਾਨ ਕਿਹੜੇ ਸਨ ਚ ਬਣਿਆ ਸੀ ਸਨ ਮੇਰੀ 60 ਸਾਲ ਦੀ ਉਮਰ ਹੈ ਜੀ ਵਾਹ ਜੀ ਮੈਂ ਇੰਦਰਾ ਗਾਂਧੀ ਨਾਲ ਸੰਵਿਧਾਨ ਕਿਹਨੇ ਬਣਾਇਆ ਸੀ ਹਾਂਜੀ ਸੰਵਿਧਾਨ ਕਿਹਨੇ ਬਣਾਇਆ ਸੀ ਤੁਸੀਂ ਦੱਸ ਦਿਓ ਅੰਬੇਦਕਰ ਜੀ ਨੇ ਤੁਸੀਂ ਦੱਸੋ ਅੰਬੇਦਕਰ ਦੇਖੋ ਸਾਰੀਆਂ ਗੱਲਾਂ ਝੂਠੀਆਂ ਹੈ ਬਣਾਇਆ ਪਰਮਾਤਮਾ ਜੀ ਨੇ ਸਭ ਕੁਝ ਇਸ ਤੋਂ ਉੱਪਰ ਕੋਈ ਹੈ ਹੀ ਨਹੀਂ ਵਾਹ ਸਾਰੇ ਜ਼ੀਰੋ ਹੈ ਵਾਹ ਉਹਦੀ ਜੈ ਜੈਕਾਰ ਕਰੋ ਦੁਨੀਆ ਤੁਹਾਡੇ ਪਿੱਛੇ ਵਾਹ ਸੁਰਿੰਦਰ ਬਾਈ ਵਾਹ ਧੰਨ ਹੋ ਗਏ ਆਤਮਾ ਜੀ ਪਰਮਾਤਮਾ ਧੰਨ ਹੋ ਗਏ ਧੰਨ ਹੋ ਗਏ ਤੁਹਾਨੂੰ ਮਿਲ ਕੇ ਧੰਨ ਹੋ ਗਏ ਬੈਠੇ ਆ ਧੰਨ ਹੋ ਗਏ ਜ਼ੀਰੋ ਸਥਾਨ ਚ ਬਾਅਦ ਚ ਹੈ ਇੱਥੇ ਬੈਠੇ ਆਤਮਾ ਜੀ ਪਰਮਾਤਮਾ ਹੋਟਲ ਦੇ 40000 ਰੁਪਿਆ ਜਮਾ ਕਰਾਇਆ ਸੱਤ ਟਾਈਮ ਆਂਦਾ ਦੇਸੀ ਕੀ ਕੋਈ ਜਾਰੇ ਜਾਂਦੇ ਨਹੀਂ ਉੱਥੇ ਗੁਰਦੁਆਰਾ ਹੈ ਨਾ ਮਾਰਕੀਟ ਦੇ ਉੱਥੇ ਜਾਂਦੇ ਰਹਿੰਦੇ ਨੇ ਕੀ ਨਾਮ ਕਿੰਨੇ ਟਾਈਮ ਤੋਂ ਦੇਖਦੇ ਆ ਮੈਂ ਅੰਦਰ ਜਾਂ ਰੁੱਟ ਜਾਂਦੇ ਨੇ ਕਿੰਨੇ ਸਾਲ ਹੋ ਹਾਂਜੀ ਸਰ ਤੁਸੀਂ ਮੇਰੇ ਨਾਲ ਗੱਲ ਕਰੋ 10-20 ਸਾਲ ਮੇਰੇ ਨਾਲ ਗੱਲ ਕਰੋ ਮੇਰੇ ਨਾਲ ਗੱਲ ਕਰੋ ਸਿੰਦਰ ਤੇ ਇਸ਼ਾਰਾ ਕਰ ਦਿਓ ਕਿੱਧਰ ਜਾਣਾ ਮੈਂ ਮਾਰਕੀਟ 'ਚ ਜਾਂਦੇ ਮੈਂ ਤਾਂ ਮੁੰਬਈ ਤੱਕ ਪੈਦਲ ਚਲੇ ਜਾਣਾ ਵਾਹ ਵਾਹ ਪੈਦਲ ਵਾਹ ਆਈ ਦਿਨ ਚ ਸਿਰਾ ਲੱਗ ਜਾਣਾ ਲੋਕੀ ਮੇਰੇ ਕੋਲ ਫਰੈਂਡ ਆਉਂਦੇ ਕਾਰਾਂ ਲੈ ਕੇ ਨਹੀਂ ਬੰਬੇ ਤੁਸੀਂ ਪੈਦਲ ਚਲੇ ਗਏ ਮੇਰਾ ਪੰਜਾਬ ਯੂਨੀਵਰਸਿਟੀ ਚੱਟਾਂ ਦੇ ਮੁੰਡੇ ਨਾਲ ਨਾ ਕੰਪੀਟੀਸ਼ਨ ਹੋ ਗਿਆ ਸੀ ਹਾਂ ਉਹ 6.5 ਫੁੱਟ ਦੀ ਹਾਈਟ ਦੀ ਹਾਂ ਮੈਂ ਫਸਟ ਸਟੈਂਡ ਤੇ ਜਿਹੜੀਆਂ ਲੱਗੀਆਂ ਸੀ ਪਰੌਂਠੇ ਦੀਆਂ ਅੱਜ ਤੋਂ 19 ਸਾਲ ਪੁਰਾਣੀ ਗੱਲ ਹੈ ਤੇ ਪਰੌਂਠੇ ਖਾ ਰਿਹਾ ਤਾਂ ਮੈਂ ਪਰੌਂਠੇ ਖਾ ਰਿਹਾ ਜੀ 25 ਪਰੌਂਠੇ ਖਾ ਰਿਹਾ ਤੁਸੀਂ ਨਾ ਯਾਰ ਸਿੰਦਰ ਭਾਈ ਐਕਸਰਸਾਈਜ਼ ਜਿੰਨੀ ਤੁਸੀਂ ਐਕਸਰਸਾਈਜ਼ ਕਰੋਗੇ ਉਹ ਬੋਡੀ ਖੁਰਾਕ ਮੰਗੇਗੀ ਉਨੀ ਐਕਸਰਸਾਈਜ਼ ਕਰਨੀ ਹੈ ਜਿਹਦੀ ਖੁਰਾਕ ਹੋਲ ਹੈ ਖਾ ਪੀ ਸਕੇ ਇਹਦਾ ਵੀਕਨੈਸ ਹੋ ਜਾਏਗੀ ਇਹ ਸਰੀਰ ਹੈ ਨਾ ਲੋਹਾ ਬਣਾ ਦਿਓ ਮਿੱਟੀ ਬਣਾ ਦਿਓ ਆਪਣੇ ਹੱਥ ਹੈ ਇਹ ਦੁਨੀਆ ਦੇ ਕਿੰਨੇ ਨਸ਼ੇ ਹੈ ਬੱਚਾ ਬੱਚਾ ਨਸ਼ਾ ਕਰ ਰਿਹਾ ਇਹ ਗੁਟਕਾ ਹੈ ਉੱਥੇ ਡੈਡ ਬੋਡੀ ਐਂ ਬਿਛਾਈ ਹੈ ਕਿ ਖਾਣੇ ਸੇ ਦਦਾਨਕ ਮੌਤ ਹੋਤੀ ਹੈ ਫਿਰ ਵੀ ਉਸ ਕੋ ਆਜ ਹੀ ਛੋੜੋ ਕੰਪਨੀ ਨੇ ਫੋਨ ਨੰਬਰ ਦਿਆ ਆਜ ਹੀ ਫੋਨ ਗਵਰਨਮੈਂਟ ਆਪਣੇ ਪ੍ਰੋਬਲਮ ਨਹੀਂ ਲੈਂਦੀ ਮਰ ਗਿਆ ਮਰ ਗਿਆ ਗਵਰਨਮੈਂਟ ਨੂੰ ਅਰਬਾਂ ਰੁਪਏ ਦੀ ਇਨਕਮ ਹੈ ਕੈਮਿਸਟਰੀਆਂ ਦੁਕਾਨਾਂ ਚੱਲਦੀਆਂ ਉਹਦੀਆਂ ਹੈ ਕਰੋਨਾ ਆ ਗਿਆ ਹਜ਼ਾਰਾਂ ਦੀਆਂ ਜਾਨਾਂ ਬੇਜਾਨਾਂ ਹਸਪਤਾਲਾਂ ਚ ਮਾਰਤੀ ਉਹ ਕਿਉਂ ਉਹਦਾ ਰੀਜ਼ਨ ਜੋ ਕਰੋੜਪਤੀ ਬੰਦੇ ਆ ਉਹ ਨਸ਼ੇ ਕੀਤੇ ਅੰਗ ਫੁੱਗੇ ਉਹਨਾਂ ਦੇ ਉਹਨਾਂ ਨੇ ਡਾਕਟਰਾਂ ਨੂੰ ਫੋਨ ਕੀਤਾ ਹੋਇਆ ਉਹ ਕੋਈ ਕਿਸੇ ਦਾ ਅੰਗ ਮਿਲ ਜੇ 20-25 ਲੱਖ ਰੁਪਇਆ ਖਰਚ ਦਾਂਗੇ ਉਹ ਫੋਨ ਪਹਿਲਾਂ ਖੜ ਕੇ ਆਉਂਦਾ ਇੱਥੇ ਕੋਈ ਵੀ ਬਿਮਾਰੀ ਹਸਪਤਾਲ 'ਚ ਬੰਦਾ ਗਿਆ ਸਾਰੀ ਕਰੋਨਾ 'ਚ ਫੇਸ ਕਰਦੀ ਹੈ ਕਰੋਨਾ ਇਹ ਕਰੋਨਾ 'ਚ ਹੈ ਜੀ ਇੱਕ ਲੋਕ ਚੈੱਕਅਪ ਨਹੀਂ ਕਰਾਉਣੇ ਦਾ ਚੱਕ ਕੇ ਦਾਖਲ ਕਰ ਲੈਂਦੇ ਤੇ ਹਾਂ ਧੱਕੇ ਨਾਲ ਉਹ ਜਿਹੜਾ ਲਵਾਰਿਸ਼ ਹੈ ਉਹਨੂੰ ਤਾਂ ਕੋਈ ਪੁੱਛਣਾ ਕਿਹਾ ਹੈ ਜਿਹੜਾ ਫੈਮਿਲੀ ਵਾਲਾ ਨੂੰ ਵੀ ਕਹਿੰਦਾ ਬਣਾਦਾ ਚੱਲ ਪਿੱਛੇ ਕਰੋਨਾ 'ਚ ਮੌਤ ਹੋ ਗਈ ਡੈਡ ਬੋਡੀ ਤੇਰੀ ਪੋਸਟਮਾਰਟਮ ਕਰਕੇ ਬੈਠੋ ਉਹ ਬੱਚੇ ਹੁੰਦੇ ਹਜ਼ਾਰਾਂ ਦੀਆਂ ਜਾਨਾਂ ਬੇਜਾਨਾਂ ਕੇ ਸਾਥੀ ਕਦੀ ਕੱਪੜਾ ਨਹੀਂ ਲਾਇਆ ਮੈਂ ਤਾਂ ਗੋਲੀ ਮਾਰਦਾ ਸੀ ਤੇ ਉੱਠਾ ਮੈਂ ਪੁਲਿਸ ਅਫਸਰ ਆਲ ਇੰਡੀਆ ਸੀਆਰਡੀ ਕੋਲ ਤੁਸੀਂ ਮਿਲਟਰੀ ਜਵਾਨ ਵੀ ਮੈਂ ਹੰਕਾਰ ਨਹੀਂ ਕਰਦਾ ਉਹ ਵੀ 11 ਦਿਨ 11 ਰਾਤ ਤੱਕ ਕੰਟੀਨਿਊ ਖੜ ਕੇ ਦਿਖਾ ਦੇ ਮੈਨੂੰ ਮੈਂ ਆਪਣਾ ਸਾਰਾ ਪੈਸਾ ਉਹਨੂੰ ਦੇ ਦੂੰ ਇੱਕ ਲੱਤ ਤੇ ਖੜ ਕੇ 11 ਦਿਨ ਰਾਤ ਕੰਟੀਨਿਊ ਦੋ ਲੱਤਾਂ ਤੇ ਖੜਨਾ ਐਦਾਂ ਹੀ ਖੜੇ ਰਹਿਣਾ ਐਦਾਂ ਹੀ ਖੜਨਾ ਸੋਣਾ ਨਹੀਂ ਪਾਣੀ ਨਹੀਂ ਪੀਣਾ ਇਹ ਖੜਨਾ ਹੈ ਟਾਇਲਟ ਨਹੀਂ ਬਾਥਰੂਮ ਨਹੀਂ 11 ਦਿਨ 11 ਰਾਤਾਂ ਹਾਂ 24 ਘੰਟੇ ਹੁੰਦੇ ਦਿਨ ਰਾਤ ਚ ਬਚਪਨ ਤੋਂ ਤਪੱਸਿਆ ਕੀਤੀ ਹੈ ਦਾਰਾ ਸਟੂਡੀਓ ਐਕਸਰਸਾਈਜ਼ ਕੀਤੀ ਹੈ ਦਾਰਾ ਸਿੰਘ ਜਿੰਦਾ ਸੀ ਜਦੋਂ ਬਾਰਿਸ਼ ਕਰਦਾ ਤਾਂ ਉਹ ਮੇਰੀ ਕਰਦਾ ਤਾਂ ਉਹਨੇ ਫਿਲਮੀ ਲੈਣਾ ਚ ਆਫਰ ਕੀਤਾ ਮੈਂ ਕਿਹਾ ਨਹੀਂ ਮੈਂ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ ਮੈਂ ਕਿਹਾ ਅਗਰ ਮੈਂ ਐਕਟਰ ਬਣਨਾ ਹੈ ਤਾਂ ਮੈਂ ਤੁਹਾਡੀ ਲੰਚ ਵੜ ਗਿਆ ਲੜਕੀਆਂ ਮੇਰੇ ਅੱਗੇ ਮੋਲਡਿੰਗ ਕਰ ਗਿਆ ਕਿ ਮੈਂ ਆਪਣੀ ਜਵਾਨੀ ਨੂੰ ਕਿੱਦਾਂ ਕੰਟਰੋਲ ਕਰਾਂਗਾ ਮੈਂ ਜਦ 6 ਮਹੀਨੇ ਬਾਅਦ ਮਾਰਕੀਟ ਜਾਂਦਾ ਇਹਦੇ ਕੋਲ ਲੜਕੀ ਆਉਂਦੀ ਜਾ ਕੇ ਅੱਖਾਂ ਡਾਊਨ ਕਰ ਲੈਂਦਾ ਸੀ ਔਰ ਪਹੁੰਚਦੇ ਪਹੁੰਚਦੇ 15 ਸਾਲ ਲੱਗ ਗਏ ਉਹ ਕਹਿੰਦਾ ਕਿਸੇ ਦਾ ਭਲਾ ਕਰਨਾ ਪੈਸਾ ਨਹੀਂ ਲੈਣਾ ਫ੍ਰੀ ਸੇਵਾ ਕਰ ਅਗਰ ਤੈਨੂੰ ਪਾਵਰ ਦਿੱਤੀ ਹੈ ਨਾ ਉਹਦਾ ਬਿਜ਼ਨਸ ਨਹੀਂ ਬਣਨਾ ਨੋਟ ਨਹੀਂ ਛੱਪਣੇ ਨੋਟ ਮੈਂ ਦਊਂਗਾ ਉਹ ਸਾਰੇ ਖਜ਼ਾਨੇ ਕਿਵੇਂ ਛੱਡਦਾ ਵਾਹਿਗੁਰੂ ਮੈਂ ਕਿਤੋਂ ਰਿਸ਼ਵਤ ਨਹੀਂ ਲੈਂਦਾ ਅਗਰ ਮੈਂ ਖਰਚ ਖੋਜ ਕਰੋ ਮੈਂ ਕਿਤੋਂ ਰਿਸ਼ਵਤ ਲੈ ਲਈ ਉਹ 50,000 ਰੁਪਇਆ ਲੈ ਲਿਆ 50 ਕਰੋੜ ਰੁਪਏ ਵੀ ਲੱਗ ਕੇ ਜਿਹਦਾ ਪਰਮਾਤਮਾ ਨੇ ਅੰਗ ਦਿੱਤਾ ਨਹੀਂ ਬਣਨੇ ਉਹ ਕਹਿੰਦੇ ਮੂੰਹ ਮੰਗਿਆ ਮੌਤ ਨਹੀਂ ਮਿਲਦੀ ਫਿਰ ਉਹ ਤੜਫੇਗਾ ਫਿਰ ਉਹ ਪਰਮਾਤਮਾ ਨੂੰ ਕਹੇਗਾ ਇਹ ਮਾਲਿਕ ਮੈਨੂੰ ਮੌਤ ਦੇ ਦੇ ਮੌਤ ਕਿੱਥੇ ਜਦ ਦੋ ਲੋਕਾਂ ਦੇ ਗਰੀਬ ਬੰਦਿਆਂ ਦੀ ਮਿਹਨਤ ਦੀ ਕਮਾਈ ਉਹਦੀਆਂ ਬਦਮਾਵਾਂ ਲਈਆਂ ਦੁਆ ਨਹੀਂ ਦਿੱਤੀ ਉਹ ਫਿਰ ਤੜਫੇਣਗੇ ਲਾਸਟ ਟਾਈਮ ਉਹਨੂੰ ਆਏਗਾ ਦੋ ਫੁਲਕੇ ਖਾਣ ਨਹੀਂ ਲੱਗੇਗਾ ਕਿ ਉਹਦੇ ਨੱਕ ਨੂੰ ਨਾਲੀਆਂ ਲੱਗਣਗੀਆਂ ਜੂਸ ਆਏਗਾ ਦੀ ਲਾਸਟ ਫਿਰ ਉਹਦੀ ਮੌਤ ਹੋ ਜਾਏਗੀ ਕਿਉਂਕਿ ਉਹਨਾਂ ਇਨਸਾਨ ਦੀ ਮੌਤ ਜੁਨੀ ਨਹੀਂ ਮਿਲੇਗੀ ਕੀੜੇ ਮਕੌੜ ਦੀ ਜੁਨੀ ਨਹੀਂ ਮਿਲੇਗੀ ਉਹਨੂੰ ਕੋਈ ਨਾ ਕੋਈ ਪ੍ਰਾਈਮ ਮਿਨਿਸਟਰ ਦੇ ਸੀਟ ਤੇ ਬਹਿ ਜਾ ਕਦੀ ਵੀ ਨਾ ਬੈਠੇ ਵਾਹ ਜੀ
आजाद पंछी, ठीक है, आजाद पंछी होंगे अपने मौत कर नहीं जाते। दत्ता कौन है जो पापी बंदा है? पाप कीता ही नहीं, क्यों डरना? पापी डर है। किन्ने साल हो गए सर तपस्या करते हैं सर इतने? मैं 60 साल की उम्र तो लग गया था, 60 साल की उम्र होगी मेरी। मेरा 22 सेक्टर का जन्म है 1964 मंजली, मंगलवार 4:30 बजे जन्म हुआ था। मंगलवार को 4:30 बजे मेरे फादर ने भी, मैं मैकेनिकल इंजीनियर ऑफिसर थे, मदर 11 सेक्टर लड़कियों के कॉलेज में प्रोफेसर थे, एस्पायर हो गए। दो भाई, फादर साहब का की नाम है? हां जी, फादर साहब का की नाम से? प्रवीण शर्मा। प्रवीण शर्मा जी बेटे थे। तो मदर का की नाम से? मदर का संतोष। संतोष शर्मा। कितने भरा ਤੁਸੀਂ? ਦੋ ਭਰਾ, ਭਰਾ ਮੇਰਾ ਕੈਨੇਡਾ ਦਾ ਬਿਜ਼ਨਸਮੈਨ। ਅੱਛਾ, ਬਿਜ਼ਨਸਮੈਨ ਕੈਨੇਡਾ ਦਾ। ਤੇ ਚਿੰਤਾ ਹੀ ਨਹੀਂ? ਭੈਣ ਨੋ ਟੈਨਸ਼ਨ। ਭੈਣ? ਭੈਣ ਕੋਈ ਨਹੀਂ। ਦੋ ਭਰਾ ਸੀ। ਹਾਂ, ਮੰਮੀ ਪਾਪਾ ਐਕਸਪਾਇਰ ਹੋ ਗਏ। ਹਾਂ, ਐਕਸਪਾਇਰ ਹੋ ਗਏ। ਸਭ ਨੇ ਜਾਣਾ। ਪਾਪਾ ਜੀ ਕਾਰ ਇੰਜੀਨੀਅਰ ਸੀਗੇ, ਮਕੈਨਿਕ ਨੇਵੀ ਮੇ। ਨੇਵੀ ਦੇ ਵਿੱਚ ਸੀਗੇ। ਠੀਕ ਆ, ਐਡੇ ਵੱਡੇ ਅਹੁਦੇ ਤੇ ਸੀ ਤੁਹਾਡਾ? 22 ਸੈਕਟਰ। ਰਾਇਲ ਫੈਮਿਲੀ ਦੇ ਬੰਦੇ ਆ। 22 ਸੈਕਟਰ ਚ ਕੋਠੀ ਤੁਹਾਡੀ? अमृतसर पैना उ बंबे जाके सोना उजो दिल्ली सोना दिल्ली अमीर तुसी हो बाप मेरे को बैठे ना तो आत्मा दे अंदर भी मैग्नेट है ये तो अलग है आत्मा जी आत्मा जी परमात्मा जड़ी तो खिंच के ले आई ओ चुंबक के खिंच के ले आया उनो परमात्मा दी सत्य है ਸਾਨੂੰ ਨਾ ਤੁਹਾਡੀ ਫਰਵਰੀ 'ਚ ਕਿਸੇ ਨੇ ਵੀਡੀਓ ਭੇਜੀ ਸੀਗੀ। ਅੱਛਾ, ਅਸੀਂ ਉਹ ਅੱਜ ਦੇਖੀ। ਜਦੋਂ ਦੇਖੀ ਮੈਨੂੰ ਸੱਚੀ ਇੱਕ ਚੁੰਬਕ ਨੂੰ ਖਿੱਚ ਕੇ ਲੈ ਆਇਆ। ਅੱਛਾ ਜੀ, ਕੀ ਬਾਤ ਹੈ। ਸਾਨੂੰ ਇੱਥੇ ਲੱਭ ਦਿਆ। ਅੱਛਾ, ਉਹ ਬੰਦਾ ਮੇਰੇ ਕੋ ਬਾਹਰ ਦੀ ਕੰਟਰੀ ਵੀ ਦੁਨੀਆ ਤੇ ਉਹ ਬੰਦਾ ਇੰਡੀਆ ਦਾ ਜਾਂ ਬਾਹਰ ਦਾ ਹੈ? ਉਹ ਬਾਹਰ ਦਾ ਸੀ। ਬਾਹਰ ਦਾ? ਹਾਂ, ਉਹ ਬਾਹਰ ਦਾ ਮੇਰੀ ਇੱਥੇ ਫੋਟੋਆਂ ਕਈ ਖਿੱਚ ਕੇ ਲੈ। ਹਾਂ, ਇੱਕ ਨਹੀਂ ਕਈ ਲੈ ਗਏ। ਬਲਕਿ ਉਹਨਾਂ ਨੇ ਮੈਨੂੰ ਕਿਹਾ ਸਿੰਦਰ ਕੁਮਾਰ ਸਰ ਜੀ, ਇਹ ਸਾਡੇ ਦਰਵਾ ਸਾਡੇ ਘਰ ਸਾਡੇ ਘਰ ਚ ਚਲੋ, ਇੱਥੋਂ ਟੂਰਮ ਸੈੱਟ ਦਿੰਨੇ ਆ, ਤੁਹਾਡਾ ਖਰਚਾ ਚਾਹੇ 50,000 ਰੁਪਏ ਸੀ ਕਰਾ। ਮੈਂ ਕਿਹਾ ਗੱਲ ਸੁਣੋ, ਕੋਈ ਪੈਸੇ ਦੀ ਕੋਈ ਚਿੰਤਾ ਨਹੀਂ ਹੈਗੀ, ਠੀਕ ਹੈ ਜੀ? ਸਾਡੇ ਕੋਲ ਪਰਮਾਤਮਾ ਜੀ ਇੱਥੇ ਡਾਇਰੈਕਟਲੀ ਮਿਲਦੇ ਆ, ਹੈ ਤੇ ਅਸੀਂ ਕਿਉਂ ਜਾਈਏ? ਤੇ ਬੜੀ ਦੁਨੀਆ ਆਉਂਦੀ ਹੈ, ਚਲੋ ਜੀ ਇੱਥੇ ਨਹੀਂ ਰਹਿਣਾ, ਚਲੋ ਅਸੀਂ ਤੁਹਾਡਾ ਖਰਚਾ ਤੁਹਾਨੂੰ ਸਾਰੇ ਕਮਰੇ ਦਿੰਦੇ। ਨਹੀਂ, ਮੈਂ ਨਹੀਂ ਰਹਿਣਾ, ਮੇਰੇ ਕੋਲ ਇੱਥੇ ਡਾਇਰੈਕਟਲੀ ਆਵਾਜ਼ ਹੈ ਕਿ ਮੈਂ ਇੱਥੇ ਹੀ ਰਹਿਣਾ ਜਦ ਤੱਕ ਆਰਡਰ ਨਹੀਂ ਹੁੰਦਾ। 18 ਸਾਲ ਹੋ ਗਏ ਸਰ ਜੀ ਮੈਨੂੰ ਇੱਥੇ। 18 ਸਾਲ? ਇਹ ਕੱਚਾ ਸੀ ਜੀ। ਅੱਛਾ, ਇਹ 14 ਸੀ ਸਾਰਾ। ਤੇ ਡੀਸੀ ਸਾਹਿਬ ਨੇ ਬੰਦੇ ਭੇਜੇ ਕਿ ਭਗਤ ਜੀ ਵਾਸਤੇ ਇਹਨੂੰ ਬਿਲਕੁਲ ਠੀਕ ਕਰਾਉਣਾ, ਠੀਕ ਹੈ ਜੀ? ਮੈਂ ਫੋਨ ਨਹੀਂ ਰੱਖ ਸਕਦਾ, ਆਰਡਰ ਨਹੀਂ। ਮੈਂ ਮੈਨੂੰ ਕੋਈ ਫੋਨ ਦਿਖਾਏ ਨਾ, ਫੋਟੋ ਦੇਖ। ਮੈਂ ਥੱਲੇ ਕਰ ਕਿ ਮੈਂ ਭਗਤੀ ਕਰਨੀ ਹੈ, ਮੇਰਾ 50,000 ਚੰਡਾ ਚੰਡੀਗੜ੍ਹ 'ਚ ਹੈ, ਮੇਰੇ ਕੋਲ ਫੋਨ ਨੰਬਰ ਦਊਂਗਾ, ਮੈਂ ਭਗਤੀ ਥੋੜ੍ਹੀ ਕਰ ਸਕਾਂਗਾ। 50 ਗ੍ਰਾਮ ਦਾ ਦਿਮਾਗ ਹਰ ਬੰਦੇ ਕੋਲ ਹੈ, ਉਸ ਤੋਂ ਜ਼ਿਆਦਾ ਪਰਮਾਤਮਾ ਨੇ ਕਿਸੇ ਨੂੰ ਨਹੀਂ ਦਿੱਤਾ। ਉਹਨੂੰ ਯੂਜ਼ ਕਰੋ, ਲੋਕ ਦੂਜੇ ਦਾ ਦਿਮਾਗ ਯੂਜ਼ ਕਰਦੇ ਆ, ਤਾਂ ਹੀ ਤਾਂ ਰੋਂਦੇ ਪੜਦੇ ਆ। ਭਗਤ ਜੀ ਮੰਨ ਗਏ ਤੁਹਾਡੀ ਸੋਚ ਨੂੰ, ਤੁਹਾਡੇ ਕੋਲੇ ਬੈਠ ਕੇ ਅੱਜ ਐਂ ਲੱਗਦਾ ਮੈਂ ਰੱਬ ਕੋਲੇ ਬਹਿ ਗਿਆ। ਸਾਰੇ ਇਹੀ ਕਹਿੰਦੇ ਜੀ ਸਭ। ਹੁਣ ਮੈਂ ਤਾਂ ਬੈਠਾ ਜੀ, ਇਹ ਨਹੀਂ ਕੋਈ ਨਹੀਂ। ਅਤੇ ਮੇਰੇ ਕੋਲ ਬਹੁਤ ਲੋਕ ਆ ਜਾਂਦੇ, ਚਲੋ ਜੀ ਤੁਸੀਂ ਮਾਰਕੀਟ ਗੱਡੀ 'ਚ ਬੈਠੋ, ਤੁਹਾਨੂੰ ਵਧੀਆ ਕੱਪੜੇ ਲੈ ਕੇ ਦਿੰਦੇ ਸਭ। ਦੇਖੀ ਦੇਖੋ, ਕੱਪੜੇ ਤਾਂ ਮਾਰਕੀਟ 'ਚੋਂ ਲੈ ਕੇ ਜਦੋਂ ਮਰਜ਼ੀ ਖਰੀਦ ਲਓ, ਇਹ ਬੋਡੀ ਨਹੀਂ ਬਣਦੀ ਔਰ ਭਗਤੀ ਨਹੀਂ ਮਿਲਦੀ, ਭਗਤੀ ਨਹੀਂ। ਠੀਕ ਹੈ, ਸਭ ਤੋਂ ਪਹਿਲੇ ਤਾਂ ਦੇਖੋ ਜੀ, ਤੁਸੀਂ ਚਾਹੇ ਕਰੋੜਾਂ ਦਾ ਦਾਨ ਕਰ ਲਓ, ਠੀਕ ਹੈ, ਜਦ ਤੱਕ
ਤੁਸੀਂ ਆਪਣੇ ਪੇਰੈਂਟ ਦੀ ਜਿੰਦੇ ਜੀ ਸੇਵਾ ਨਹੀਂ ਕੀਤੀ, ਉਹ ਵਿਅਰਥ ਹੈ। ਤੁਸੀਂ ਕਿਹੜੀ ਸੇਵਾ ਬਾਪੂ ਕਰਦੇ? ਹਾਂ, ਰੱਜ ਕੇ ਜਦ ਤੱਕ ਕਹਿਣ, ਠੀਕ ਹੈ। ਮੇਰੇ ਪਿਤਾ ਜੀ ਦੋ ਥੇ, ਸਮਝੇ ਨਹੀਂ, ਉਹ 128 ਸਾਲ 'ਚ ਉਮਰ 'ਚ ਮਰੇ, ਠੀਕ ਹੈ। ਜਿਹੜੇ ਮਾਮੀ ਸੀ ਮੇਰੇ, ਠੀਕ ਹੈ, ਉਹ 129 ਸਾਲ 'ਚ ਇੰਨੀ ਜ਼ਿੰਦਗੀ ਜੀ ਗਏ। ਤੁਰੇ ਫਿਰਦੇ ਸੀ, ਤੁਰਦੇ ਫਿਰਦੇ ਚੰਗੇ ਭਲੇ ਹੱਸਦੇ ਖੇਡਦੇ ਗਏ ਆ। ਸੁਣੋ, ਹੱਸਦੇ ਜਿਹੜਾ ਇਹਨੇ ਪਾਪ ਨਹੀਂ ਕੀਤਾ ਉਹਨੂੰ ਹੋਸਪਿਟਲ 'ਤੇ ਬੈੱਡ 'ਤੇ ਪਾਉਂਦਾ ਹੀ ਨਹੀਂ ਪਰਮਾਤਮਾ। ਉਹ ਕਹੇਗਾ ਯਾਰ ਜਿਹੜਾ ਰਾਤ ਤਾਂ ਮਿਲਿਆ ਹੁਣ ਚਲੇ ਗਿਆ, ਉਹ ਤਾਂ ਹੈਰਾਨ, ਉਹਨੂੰ ਹੱਸਦਾ ਖੇਡਦਾ ਲੈ ਜਾਂਦਾ, ਉਹ ਹੱਸਦਾ ਖੇਡਦਾ ਫਿਰ ਚੱਲ ਦਿੰਦਾ ਇਨਸਾਨ ਦਾ, ਤੜਫਾਉਂਦਾ ਕਿਹਨੂੰ ਆ ਜਿਹਨੇ ਪਾਪ ਕੀਤੇ, ਉਹਨੂੰ ਕਸ਼ਟ ਦਿੰਦਾ ਹੈ। ਲੈ ਵੀ ਹੁਣ ਤੂੰ ਟੋਇਲਟ ਨਹੀਂ ਕਰ ਸਕਦਾ, ਤੂੰ ਦੁਨੀਆ ਤੇਰੇ ਕੱਪੜੇ ਬਰਲੂੰਗੇ, ਤੂੰ ਨਾ ਉਹਨਾਂ ਨੂੰ ਕਸ਼ਟ ਹੁੰਦੇ, ਤਪੱਸੀ ਵੀ ਬੰਦਿਆਂ ਨੂੰ ਥੋੜ੍ਹੀ ਕਸ਼ਟ ਹੁੰਦੇ ਆ। ਤੁਹਾਡੇ ਭਰਾ ਦਾ ਕੀ ਨਾਂ? ਹਾਂਜੀ, ਭਰਾ ਦਾ ਅਵਨੀਸ਼। ਅਵਨੀਸ਼ ਕੈਨੇਡਾ ਕਿਹੜੇ ਸੰਤ ਗਿਆ? ਹਾਂਜੀ, ਕੈਨੇਡਾ ਗਿਆ ਹੋਇਆ? ਉਹ ਕੈਨੇਡਾ। ਕਿੰਨੇ ਸਾਲ ਹੋ ਗਏ? ਉਹ ਉਹਨੂੰ ਹੋ ਗਿਆ ਜੀ ਇੱਥੋਂ, ਮਤਲਬ ਹੈ ਕਿ 28 ਸਾਲ। ਬੱਚੇ ਉਹਦੇ ਉੱਧਰ ਹੀ ਨੇ? ਉਹਦੇ ਬੱਚੇ ਉੱਥੇ, ਲੜਕਾ ਲੜਕੀ, ਠੀਕ ਹੈ ਜੀ। ਉਹ ਵੀ ਵਿਆਹ 'ਤੇ? ਉਹ ਵੀ ਵਿਆਹ ਗਿਆ 28 ਸਾਲ। ਉਹਦੇ ਵੀ ਬੱਚੇ ਅੱਗੇ। ਅਤੇ ਤੁਹਾਡੀ ਮੈਰਿਜ? ਮੈਂ ਮੈਰਿਜ ਕਰਾਈ ਨਹੀਂ। ਕਰਾਈ ਨਹੀਂ? ਮੈਂ ਜਤੀ, ਲੜਕੀਆਂ ਬਹੁਤ ਹੈ ਕਰਾਉਣ ਵਾਸਤੇ, ਲੇਕਿਨ ਮੈਂ ਕਰਾਉਂਦਾ ਨਹੀਂ। ਪਹਿਲਾਂ ਘਰਦਿਆਂ ਨੇ ਕਰਤੀ ਸੀ? ਨਹੀਂ, ਕਰਾਈ ਨਹੀਂ, ਇਸ ਲਾਈਨ 'ਚ ਨਹੀਂ ਪਿਆ, ਤਾਂ ਹੀ ਤਾਂ ਮੰਜ਼ਲ 'ਚ ਪਹੁੰਚਿਆ। ਤੁਹਾਨੂੰ ਦੱਸਿਆ ਨਹੀਂ, ਜੇ ਐਕਸਰਸਾਈਜ਼ ਕਰਦਾ ਤਾਂ ਲੜਕੀ ਅੱਗੇ ਆਉਂਦੀ ਸੀ, 6 ਮਹੀਨੇ ਬਾਅਦ ਸ਼ਾਪਿੰਗ ਅੱਖਾਂ ਡਾਊਨ ਕਰ ਲੈਂਦਾ। ਹੁਣ ਸੁਰਿੰਦਰ ਕੁਮਾਰ ਜੀ ਕਿੱਥੇ ਰਹਿਣ ਦਾ ਹੀ ਵਿਚਾਰ ਆ? ਵੀ ਇੱਥੇ ਹੀ ਰਹਿਣਾ ਸਾਰੀ ਜ਼ਿੰਦਗੀ? ਹਾਂ, ਇੱਥੇ ਰਹਿਣਾ। ਮੇਰੇ ਅੱਗੇ ਤਾਂ ਨਾ ਕੋਈ ਕਰੋੜਾਂ ਰੁਪਈਆ ਰੱਖਦੇ ਕਿ ਮੇਰੇ ਬੰਗਲੇ 'ਚ ਆ ਜਾ। ਨਹੀਂ, ਬੰਗਲੇ 'ਚ ਨਹੀਂ ਜਾਣਾ ਆਪਾਂ, ਅਸੀਂ ਤੁਹਾਨੂੰ ਇੱਕ ਆਪਣੀ, ਮੇਰੀ ਫੈਮਿਲੀ ਹੈ, ਮੇਰੀ ਬੇਟੀ ਹੈ, ਮੇਰੀ ਮਦਰ ਆ, ਆਹ ਮੇਰੀ ਛੋਟੀ ਬੇਟੀ। ਅੱਛਾ ਜੀ। ਸਾਡਾ ਨਾ ਇੱਕ ਸੁਪਨਿਆਂ ਦਾ ਘਰ ਆ ਬਾਪੂ ਜੀ। ਅੱਛਾ ਜੀ। ਅਸੀਂ ਉਸ ਘਰ ਦੇ ਵਿੱਚ 500 ਮੈਂਬਰ ਰਹਿੰਦੇ ਹਾਂ ਜੀ। ਅੱਛਾ ਜੀ। ਸੁਪਨਿਆਂ ਦੇ ਘਰ 'ਚ। ਅੱਛਾ। ਅਤੇ ਆ ਨਿੱਕੀਆਂ ਬੱਚੀਆਂ ਵਾ ਸਾਡੇ ਕੋਲ ਉੱਥੇ। ਅੱਛਾ, ਦੱਸੋ ਮੇਨ ਗੱਲ ਦੱਸੋ ਜਿਹੜੀ ਹੈ। ਗੱਲ ਇਹ ਆ ਵੀ ਅਸੀਂ ਤੁਹਾਨੂੰ ਇੱਥੇ ਪਿਆ ਦੇਖ ਕੇ ਸ਼ਾਇਦ ਅਸੀਂ ਗਲਤ ਹੋਈਏ, ਹੋ ਸਕਦਾ। ਨਹੀਂ, ਤੁਸੀਂ ਠੀਕ ਹੋ। ਅਸੀਂ ਸੋਚਿਆ ਵੀ ਬਾਪੂ ਜੀ ਨੂੰ, ਬਾਈ ਸੁਰਿੰਦਰ ਨੂੰ ਮਿਲੀਏ। ਅੱਛਾ, ਜਿਹੜੀ ਤੁਸੀਂ ਮੈਨੂੰ ਗੱਲਾਂ ਦੱਸ ਰਹੇ ਨਾ, ਮੈਂ ਉਹ ਵੀ ਦੱਸਦਾ ਤੁਹਾਨੂੰ। ਦੱਸੋ ਦੱਸੋ, ਹੋਰ ਤੁਸੀਂ ਗੱਲ ਕਰ ਲਓ ਪੂਰੀ ਪਹਿਲੇ। ਮੈਂ ਤਾਂ ਲਾਜਵਾਬ ਹੋ ਗਿਆ ਤੁਹਾਡੀਆਂ ਗੱਲਾਂ ਸੁਣ ਕੇ ਪਹਿਲਾਂ ਹੀ। ਦੇਖੋ, ਆਹ ਸਾਰੇ ਬੱਚੇ ਨੇ ਜੀ ਆਪਣੇ ਕੋਲ, ਸਾਨੂੰ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਇਹਨਾਂ ਨੂੰ ਐਜੂਕੇਟ ਕਰਨ ਵਾਸਤੇ ਤੁਹਾਡੀ ਜ਼ਰੂਰਤ ਆ। ਇਹ ਬੱਚੇ ਨਾ, ਮੇਰੀ ਗੱਲ ਸੁਣੋ, ਪਹਿਲਾਂ ਮਾੜੀ ਸੁਣ ਲਿਓ। ਇਹ ਸਾਰੇ ਬੱਚੇ ਜਿਵੇਂ ਆ, ਇੱਥੇ ਦੇਖੋ ਮਾੜਾ ਜਿਹਾ, ਆਹ ਬੱਚਾ ਬਲਾਈਂਡ ਆ, ਆਹ ਬੱਚੇ ਮੈਂ ਫੋਨ ਨਹੀਂ ਦੇਖਦਾ, ਨਾ ਦੇਖੋ ਤੁਸੀਂ, ਮੈਨੂੰ ਦੱਸ ਦਿਓ। ਤੇ ਇਹ ਬੱਚੇ ਸਾਰੇ ਤਾਂ ਐਸੇ ਗੱਲ ਮੈਂ ਦੰਦੇ ਆ, ਇਹ ਸਾਰੇ ਬੱਚੇ ਦਾ ਲਾਵਾਰਸ ਅੱਜ ਦੀ ਡੇਟ 'ਚ ਗਵਰਨਮੈਂਟ ਤੋਂ 2 ਲੱਖ ਰੁਪਇਆ ਤਨਖਾਹ ਲੈ ਰਹੇ ਆ। ਹਾਂ, ਇਹ ਬੱਚੇ ਦਾ ਲਾਵਾਰਸ ਨੇ, ਸੁਣ ਲਓ। ਇਹਨਾਂ ਨੂੰ ਤੁਹਾਡੀ ਹੈਲਪ ਦੀ ਲੋੜ। ਮੇਰੀ ਗੱਲ ਸੁਣੋ, ਉਹ ਨਹੀਂ ਉਹ ਗੱਲ, ਮੇਰੇ ਜੋ ਬੰਦੇ ਆ, ਠੀਕ ਹੈ, ਬਾਹਰ ਦੀ ਕੰਟਰੀ 'ਚੋਂ ਇੱਥੇ ਆਉਂਦੇ ਆ, ਬੰਬਈ ਤੋਂ 640 ਬੰਦਾ, ਅੱਧਾ ਲੇਡੀਜ਼ ਹੈ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਜਾਂ ਵੈਸੇ ਦੁਖੀ ਹੈ, ਜਾਂ ਪੈਸੇ ਤਾਂ ਹੁੰਦੇ ਵੀ ਦੁਖੀ ਹੈ, ਅਸੀਂ ਉਹਨਾਂ ਦੀ ਫ੍ਰੀ ਸੇਵਾ ਕਰਦੇ। ਬਾਹਰ ਦੀ ਕੰਟਰੀ ਤੋਂ ਹਜ਼ਾਰਾਂ ਬੰਦਾ ਆਉਂਦਾ, ਮੇਰੇ ਕੋਲ ਏਅਰਪੋਰਟ 'ਤੇ ਪਹੁੰਚ ਜਾਂਦਾ, ਮੈਨੂੰ ਫੋਨ ਕਰਦਾ, ਉਹਨਾਂ ਦੀ ਸੇਵਾ ਕੌਣ ਕਰੂੰਗਾ? ਨਹੀਂ, ਦੱਸੋ ਨਹੀਂ, ਆਪਾਂ ਗੱਲ ਹੀ ਕਰਦੇ, ਅਸੀਂ ਪੈਸਾ ਨਹੀਂ ਲੈਂਦੇ, ਪੈਸਾ ਦੇਣਾ ਵੀ ਨਹੀਂ, ਇਹਨਾਂ ਦੀ ਸੇਵਾ, ਬੱਚਿਆਂ ਦਾ ਜੀਵਨ ਬਣਾਉਣਾ ਜੀ। ਇਹ ਬੱਚੇ ਸੜਕਾਂ ਤੇ ਰਹਿੰਦੇ, ਸੀਵਰੇਜ ਦੀਆਂ ਪਾਈਪਾਂ 'ਚ ਸੌਂਦੇ ਸੀ। ਅੱਛਾ। ਤੇ ਹੁਣ ਉਹਨਾਂ ਨੂੰ ਸਕੂਲੇ ਲਾਇਆ ਪੜ੍ਹਨ। ਅੱਛਾ ਅੱਛਾ। ਬਹੁਤ ਵਧੀਆ ਪੜ੍ਹਾਈ ਕਰਦੇ ਆ, ਫਸਟ ਸੈਕੰਡ ਆਉਂਦੇ ਆ। ਪਰ ਜਿਹੜੀ ਵਿਦਿਆ ਤੁਹਾਡੇ ਕੋਲੇ ਆ, ਉਹ ਕਿਤੇ ਹੋਰ ਮਿਲਣੀ ਨਹੀਂ। ਇੱਕ ਘੰਟੇ ਦੀ ਵੀ ਟਿਊਸ਼ਨ ਤੁਸੀਂ ਲਾ ਰਿਆ ਕਰੋ। ਮੇਰੇ ਕੋਲ ਆਲ ਇੰਡੀਆ ਆਲ ਵਰਲਡ ਦੀ ਪ੍ਰਾਪਰਟੀ ਵੇਚ ਕੇ ਪੈਸਾ ਮੇਰੀ ਜੇਬ 'ਚ ਪਾ ਜਾਣਾ, ਫਿਰ ਵੀ ਮੈਂ ਇੱਥੋਂ ਛਾਲ ਮਾਰ ਕੇ ਕਿਤੇ ਜਾ ਨਹੀਂ ਸਕਦਾ। ਨਹੀਂ, ਪੈਸਾ ਨਹੀਂ ਚਾਹੀਦਾ ਆਪਾਂ ਨੂੰ, ਪੈਸੇ ਦੀ ਤਾਂ ਆਪਾਂ ਗੱਲ ਹੀ ਨਹੀਂ ਕਰਦੇ। ਹਾਂ, ਆਪਾਂ ਤਾਂ ਗੱਲ ਕਰਦੇ ਉਹਨਾਂ ਬੱਚਿਆਂ ਦੇ ਜੀਵਨ ਦੀ। ਉਹਨੂੰ ਮੈਂ ਗਿਆਨ ਨਹੀਂ ਦੇ ਸਕਦਾ, ਉਹ ਪਰਮਾਤਮਾ ਜੀ ਦੇਣਗੇ, ਭਗਤੀ ਕਰਨਾ ਉਹ ਦੇਣਗੇ, ਉਹ ਬੈਠੇ ਆ, ਉਹ ਸਾਰੇ ਇਨਸਾਨ ਨੂੰ ਦਿੰਦੇ ਉਹਨਾਂ ਨੂੰ ਵੀ ਦੇਣਗੇ। ਠੀਕ ਆ, ਮੈਂ ਮੇਰੀ ਕਹਿੰਦਾ ਉਹ ਮੇਰੀ ਪਰਮਾਤਮਾ ਤੋਂ ਵੱਡੀ ਔਕਾਤ ਨਹੀਂ ਹੈ ਜੀ, ਉਹ ਤੁਹਾਨੂੰ ਵੀ ਉਹ ਚਲਾ ਰਿਹਾ, ਸਾਰੀ ਦੁਨੀਆ ਨੂੰ ਚਲਾ ਰਿਹਾ, ਉਹਨਾਂ ਨੂੰ ਵੀ ਚਲਾਏਗਾ। ਇਹ ਜਿੰਨੇ ਵੀ ਆਸ਼ਰਮ ਹੈ, ਠੀਕ ਹੈ, ਇਹ ਬਾਹਰ ਦੀ ਕੰਟਰੀ ਨਾਲ ਇਹਨਾਂ ਦਾ ਕੰਟੈਕਟ ਹੈ, ਉੱਥੇ ਟੋਇਲਟ ਸਾਫ਼ ਕਰਨ ਵਾਲੇ ਹੈ ਨਹੀਂ, ਉੱਥੇ ਭੇਜ ਦਿੰਦੇ ਆ, ਲੱਖਾਂ ਰੁਪਇਆ ਆਉਂਦਾ ਉਹਨਾਂ ਨੂੰ, ਜਦੋਂ ਮਰ ਜਾਂਦਾ ਅਤੇ ਉਹ ਲੱਖ ਰੁਪਇਆ ਨਾਲ ਭੇਜਦੇ ਆ, ਜਾਂ ਉਸ ਪਰ ਉਹ ਫਿਰ ਜੇ ਫੋਨ ਕਰਦੇ ਆ, ਬਤਾਉਂਦੇ ਆ ਕਿ ਹਾਂ ਜੀ ਤੁਹਾਡੀ ਡੈੱਡ ਬੋਡੀ ਤੁਹਾਡੀ ਭੇਜੀ ਹੈ ਜਾਂ ਨਹੀਂ।
ਉਹ ਮਰ ਜਾਂਦਾ ਦੂਜਾ ਹੋਵੇ ਲੋਕ ਕਰੋੜਾਂ ਰੁਪਈਆ ਆਸ਼ਰਮ ਵਾਲੇ ਕਮਾ ਰਹੇ ਜਿਹੜੇ ਲਵਾਰਿਸ਼ ਆ ਉਹ ਹੱਡ ਪਾ ਕੇ ਕਮਾ ਕੇ ਰੋਟੀ ਖਾ ਸਕਦੇ ਆ ਜਿਮੀਦਾਰਾਂ ਦੇ ਘਰ ਭੇਜ ਦਿੰਦੇ ਆ ਕੰਮ ਕਰਕੇ ਆ ਦਿਹਾੜੀਆਂ ਲੈਂਦੇ ਪੈਸੇ ਆਪਣੇ ਜੇਬ 'ਚ ਪਾਉਂਦੇ ਹੋ ਉਹਨੂੰ ਕੋਈ ਪੈਸਾ ਥੋੜ੍ਹੀ ਦਿੰਦਾ ਨੇ ਕੱਪੜੇ ਦੇਣਾ ਰੋਟੀ ਦੇਣੀ ਹੈ ਬਸ ਇਹ ਤਾਂ ਗੋਲੀ ਮਾਰਦੇ ਸਿੱਧੀ ਐਸੇ ਬੰਦੇ ਨੂੰ ਚੈਲੇਂਜ ਆ ਸਾਡਾ ਪੁਲਿਸ ਨੂੰ ਫੋਨ ਕਰਕੇ ਹੁਣੇ ਪੁੱਛ ਸਕਦੇ ਮੇਰੇ ਬਾਰੇ ਮੈਂ ਕੌਣ ਹੈ ਮੈਂ ਉਡਾ ਦਿੰਦਾ ਸਿੱਧਾ ਮੈਂ ਫੱਟਣ ਨਹੀਂ ਕਰਦਾ ਚੱਲ ਦੇਖਦਾ ਫਿਰ ਕਿਆ ਕਰਨਾ ਤੂੰ ਅਸੀਂ ਕਿਸੇ ਨੂੰ ਮਾੜਾ ਸੋਚਦੇ ਨਹੀਂ ਕਰਦਾ ਪਰ ਇਨਸਾਨ ਕਰਾਉਂਦਾ ਹੈ ਜਦ ਕਿਸੇ ਨੂੰ ਬੰਦਾ ਮਾਰਦਾ ਨਾ ਤਾਂ ਪਰਮਾਤਮਾ ਜੀ ਆਰਡਰ ਦਿੰਦੇ ਇਹਨੇ ਓਵਰਟੇਕਿੰਗ ਕਰਤੀ ਤੇਰੇ ਤੇ ਹੁਣ ਉਡਾ ਦੇ ਉਹਦਾ ਉਡਾ ਦਿੰਦੇ ਸਾਨੂੰ ਉਹ ਵੀ ਆਰਡਰ ਆਉਂਦਾ ਸਕਿੰਟ ਟੂ ਸਕਿੰਟ ਮਾਰਦੀ ਦਾ ਤੁਹਾਡੀ ਸੇਵਾ ਵਾਸਤੇ ਆਏ PGI ਡਾਕਟਰ ਹੈ ਮੇਰੇ ਬੰਦੇ ਉਹ ਕਹਿੰਦੇ ਆਸ਼ਰਮ ਵਾਲੇ ਆ ਜਾਂਦੇ ਸਾਡੇ ਕੋਲ ਬੰਦਿਆਂ ਦਾ ਖੂਨ ਕਢਾਉਂਦੇ ਬੰਦਿਆਂ ਦਾ ਖੂਨ ਵੇਚਦੇ ਆ ਆਸ਼ਰਮ ਵਾਲੇ ਉਹਨੇ ਕਿਆ ਵਿਗਾੜਤਾ ਵਿਚਾਰੇ ਨੇ ਉਹ ਰੋਟੀ ਖਵਾਉਂਦੇ ਆ ਵੀ ਦਾਲ ਰੋਟੀ ਉਹਦਾ ਵੀ ਖੂਨ ਕਢਾ ਦਿੰਦੇ 6 ਮਹੀਨੇ ਲਿਆ ਕੇ ਬੰਦੇ ਦਾ ਵੇਚਦੇ ਖਾਧਾ ਸਵੇਰ ਦੇ ਨੇ ਕੋਸ਼ਾ ਕੋ ਮੈਂ ਕਹਿੰਦਾ ਖਾ ਪੀ ਕੇ ਸੋਈਦਾ ਨਾ ਦੋ ਕੇ ਸਾਡੀ ਨੀਂਦ ਤਾਂ ਹੈ ਸ਼ਨਾਨ ਕਿੱਥੇ ਕਰਦੇ ਹੁੰਦੇ ਸ਼ਨਾਨ ਜਿੱਥੇ ਦਿਲ ਕਰੇ ਕਰੇ ਦਾ ਕੋਠੀ ਨੰਬਰ ਕਿੰਨੀ ਸੀ 268 ਸੀ 268 ਹਾਂ 35 ਸਾਲ ਹੋ ਗਏ ਵੇਚਤੀ ਹੁਣ ਤਾਂ ਕਈ ਆਏ ਕਈ ਗਏ ਠੀਕ ਹੈ ਸ਼ੋਰੂਮ ਵੀ ਤੇ ਸਭ ਕੋ ਤਾਂ ਬਹੁਤ ਕੁਝ ਤਾਂ ਠੀਕ ਹੈ ਸਭ ਕੁਝ ਕਰਦਾ ਮੇਰੇ ਦਾਦੇ ਦੀ ਪ੍ਰਾਪਰਟੀ ਦਾ ਸਾਰਾ ਪੈਸਾ ਮੇਰੇ ਕੋਲ ਹੈ ਮੇਰੇ ਮਾਂ ਬਾਪ ਦਾ ਸਾਰਾ ਪੈਸਾ ਮੇਰੇ ਕੋਲ ਹੈ ਮੇਰੇ ਭਰਾ ਨੇ ਨਹੀਂ ਲਿਆ ਉਹ ਕਹਿੰਦਾ ਮੇਰਾ ਗੁਰੂ ਹੈ ਜਦ ਮੈਨੂੰ ਲੋੜ ਹੋਊਗੀ ਮੈਂ ਲੈ ਲਵਾਂਗਾ ਉਹਨੇ ਲਿਆ ਹੀ ਨਹੀਂ ਉਹਦੇ ਕੋਲ ਪੈਸੇ ਦੀ ਕਮੀ ਨਹੀਂ ਮੇਰੇ ਨਾਲ ਪੈਸੇ ਦੇਖਣ ਦੀ ਲੋੜ ਹੀ ਨਹੀਂ ਮੇਰੇ ਤੋਂ ਵੀ ਜ਼ਿਆਦਾ ਹੈ ਉਹ ਮੇਰੇ ਪੈਰੀ ਹੱਥ ਲਗਾਉਂਦਾ ਮੈਂ ਕਿਹਾ ਪੈਰ ਮੇਰੇ ਨੇੜ ਹੈ ਮੈਂ ਭਰਾ ਹੈ ਪੈਰ ਛੋਣੇ ਤਾਂ ਆਪਣੇ ਪੇਰੈਂਟਸ ਦੇ ਛੋਣੇ ਮੈਂ ਉਹਨਾਂ ਦੀ ਚਰਨਾਂ ਦੀ ਪਾਉਣ ਦਾ ਧੂੜ ਦਾ ਛੋਟਾ ਜਿਹਾ ਕਣ ਹੈ ਉਸ ਤੋਂ ਉੱਪਰ ਕੁਛ ਵੀ ਨਹੀਂ ਹੈ ਤੁਸੀਂ ਪੱਛਿਆਂ ਦਾ ਦਾਣਾ ਪਾਓ ਕੁੱਤੇ ਬਿੱਲਿਆਂ ਦੇ ਪੈਰੀ ਹੱਥ ਲਗਾਓ ਮੱਥੇ ਟੇਕੋ ਇਹਨਾਂ ਨੂੰ ਔਰ ਵੈਸ਼ ਨੂੰ ਖਾਣਾ ਖਾਓ ਨੌਨ ਵੈਜ ਖਾਣਾ ਕੋਈ ਬਾਡੀ ਬਿਲਡਰ ਨਹੀਂ ਬਣਦੇ ਪਾਪ ਹੈ ਆਪਣੇ ਮੂੰਹ ਦੇ ਸਵਾਦ ਪਿੱਛੇ ਮੁਰਗੇ ਜਾਨ ਦਿੰਦੇ ਉਹਦੀ ਜਾਨ ਲੈ ਲੈਂਦੇ ਆ ਮੂੰਹ ਦੇ ਸਵਾਦ ਪਿੱਛੇ ਦੱਸ ਕੇ ਇਨਸਾਨ ਹੈ ਬਹੁਤ ਮਾੜੀ ਗੱਲ ਹੈ ਤਾਂ ਬਹੁਤ ਮਾੜੀ ਗੱਲ ਤੁਸੀਂ ਇੱਥੇ ਲੋਕਾਂ ਲਈ ਇਹ ਉਰੀ ਜੇ ਤਾਂ ਗੁਰਦੁਆਰਾ ਸਾਹਿਬ ਪਹੁੰਚ ਜਾਂਦੇ ਨੇ ਜੀ ਅੱਛਾ ਜੀ ਗੁਰਦੁਆਰਾ ਸਾਹਿਬ ਇਹਨਾਂ ਨੇ ਖੜਕਾ ਮੱਥਾ ਟੇਕਣਾ ਹਾਂ ਇਹਦਾ ਵਿਚਾਰੇ ਬਹੁਤ ਤਾਂ ਦੇ ਕਿਸੇ ਨੂੰ ਇਹਨਾਂ ਨੇ ਕੁਝ ਕਹਿਣਾ ਨਹੀਂ ਕਦੇ ਕੁਛ ਨਹੀਂ ਨਹੀਂ ਰੱਬ ਦੇ ਬੰਦੇ ਆ ਬਸ ਹੀ ਬੈਠੇ ਬਹੁਤ ਉਹ ਨਹੀਂ ਹੈਗਾ ਵੀ ਆ ਕਿਸੇ ਨੂੰ ਕੁਛ ਕਹਿਣਾ ਨਾ ਜਮੀ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਮੱਥਾ ਟੇਕਦੇ ਤੇ ਹੁਣ ਨਹੀਂ ਮੈਂ ਦੇਖੇ ਬਹੁਤ ਉਹ ਕਿਸੇ ਨੂੰ ਕਦੇ ਕੁਛ ਕਹਿੰਦੇ ਨਹੀਂ ਉਰੀ ਬੈਠੇ ਆ ਬਸ ਉਰੀ ਜਿਹੜਾ ਖਾਣਾ ਲਿਆਣਾ ਉਰੀ ਲਈ ਜਾਂਦੇ ਨੇ ਲੋਕੀ ਆਈ ਜਾਂਦੇ ਨੇ ਪੈਸਾ ਨਹੀਂ ਲੈਂਦੇ ਕਿਸੇ ਤੋਂ ਪੈਸਾ ਵੀ ਨਹੀਂ ਲੈਂਦੇ ਕਿਸੇ ਨਾ ਜੀ ਨਾ ਪੈਸਾ ਕਿਸੇ ਤੇ ਨਹੀਂ ਲੈਂਦਾ ਹਾਂ ਅਸੀਂ ਹੁਣ ਦਿੱਤੇ ਦੇਣ ਲੱਗੇ ਕਿ ਪਰਮਾਤਮਾ ਜੀ ਨੇ ਕੋਈ ਕਮੀ ਛੱਡੀ ਨਹੀਂ ਗੁਰਦੁਆਰਾ ਸਾਹਿਬ ਵੀ ਹੈ ਜੀ ਦੋ ਟਾਈਮ ਚੱਲਾ ਰੱਖਣਾ ਥੋੜੇ ਤਾਂ ਨਹੀਂ ਮੈਂ ਕਿਹਾ ਮੇਰੇ ਨਾਲ ਜ਼ਿਆਦਾ ਪੈਸੇ ਜਦ ਤੁਹਾਡੀ ਮੁਲਾਕਾਤ ਹੋ ਗਈ ਉਹ ਆ ਗਏ ਇਸ ਤੋਂ ਉੱਪਰ ਕੀ ਹੈ ਮੇਰਾ ਪੈਸਾ ਤੁਹਾਡਾ ਇੱਥੇ ਰਹਿ ਜਾਣਾ ਹੈ ਰੱਖ ਲਾ ਸਾਰੀ ਨਾ ਨਾ ਸਾਰੀ ਰੱਖ ਲਾ ਮੈਂ ਕਹਿੰਦਾ ਲੋੜੇ ਨਹੀਂ ਲੋੜੇ ਨਹੀਂ ਇਹੋ ਜਿਹੇ ਰੱਬ ਰੂਪੀ ਬੰਦੇ ਆ ਕਿਸੇ ਤੇ ਨਹੀਂ ਲੰਦੇ ਜੀ ਪੈਸਾ ਤਾਂ ਲੰਦਾ ਹੀ ਨਹੀਂ ਕਦੇ ਮੁਲਾਕਾਤ ਦੀ ਵੈਲਿਊ ਹੈ ਜੋ ਬੋਲ ਰਹੇ ਆ ਇਹ ਕੀਮਤੀ ਹੈ ਪੈਸੇ ਨਾਲੋਂ ਮੰਨ ਗਏ ਬਾਪ ਕੀ ਪਤਾ ਦੁਆਰਾ ਦਰਸ਼ਨ ਹੋਣ ਨਾ ਹੁਣ ਤਾਂ ਖੜੇ ਆ ਪਤਾ ਕਰ ਰਹੇ ਕਿਸਮਤ ਇੱਕ ਜੱਫੀ ਪਾ ਉੱਟ ਕੇ ਜੱਫੀ ਪਾ ਇੱਕ ਸੁਰਿੰਦਰ ਸੁਰਿੰਦਰ ਸ਼ਰਮਾ ਜੀ ਉੱਟ ਕੇ ਜੱਫੀ ਪਾ ਲਾ ਆ ਲੋ ਅੱਛਾ ਕੋਈ ਗੱਲ ਨਹੀਂ ਮੈਂ ਜਦ ਖੜਦਾ ਨਾ ਆਏ ਖੜਦਾ ਫਿਰ ਆਏ ਆਈ ਪੁੱਛ ਲੈ ਨਾ ਐਸੀ ਗੁਰਦੁਆਰਾ ਅੱਛਾ ਵਿਦਆਊਟ ਸਪੋਰਟ ਆਏ ਵਾਹ 11 ਦਿਨ ਰਾਤ ਐਸੀ ਐਸੀ ਖੜੇ ਆ ਖੜ ਕੇ ਪੁੱਛ ਲੋ ਦੇਖ ਕੇ ਅੱਖਾਂ ਦੇਖਿਆ ਨਾ ਨੇ ਮੈਂ ਤਾਂ ਦੇਖਿਆ ਖੜ ਕੇ ਵਾਹੇ ਖੜੇ ਐ ਸਾ ਖੜੇ ਹੀ ਐ ਫਿਰ ਆਏ ਨਹੀਂ ਪਤਾ ਕਿੰਨੀ ਦੇਰ ਖੜਨਾ ਅੱਛਾ ਜੀ ਕਿਸੇ ਨੂੰ ਕਦੇ ਪੁੱਛ ਨਹੀਂ ਹੁਣ ਮੈਂ ਜਿੱਦਾਂ ਪਿਆ ਨਾ ਮੈਨੂੰ ਦੇਖ ਕੇ ਲੋਕੀ ਕਹੇਗਾ ਪਤਾ ਨਹੀਂ ਸ਼ਰਾਬ ਪੀ ਕੇ ਸੁੱਤਾ ਹੈ ਨਾ ਨਾ ਜੀ ਕਦੇ ਇੱਕ ਆਮ ਬੰਦਾ ਜਿਹੜਾ ਨਹੀਂ ਜਾਣਦਾ ਜਿਹੜਾ ਅਸੀਂ ਤਾਂ ਪਤਾ ਨਹੀਂ ਭੁੱਖਾ ਨਾ ਰੋਟੀ ਖਾਦੀ ਨਹੀਂ ਖਾਦੀ ਅਸੀਂ ਤਾਂ ਇਹਨਾਂ ਪਰ ਜਾਣਦੇ ਅਸੀਂ ਤਾਂ ਇਹਨਾਂ ਨੂੰ ਦੇਖਦੇ ਹੁਣ ਗੁਰਦੁਆਰਾ ਸਾਹਿਬ ਕਦੇ ਨਹੀਂ ਜਾਂਦੇ ਮਤਲਬ ਬਹੁਤ ਦਿਨ ਹੋ ਗਏ ਦੇਖਦੇ ਉੱਥੇ ਨਾ ਮੈਨੂੰ ਪੈਸੇ ਦਿੰਦੇ ਤੇ ਲੋਕੀ ਹਾਂ ਉਹ ਮੈਨੂੰ ਹਾਂ ਠੀਕ ਹੈ ਹੁਣ ਜਿਹੜੇ ਸਾਡੇ ਪ੍ਰਧਾਨ ਜੀ ਗਿੱਲ ਸਾਹਿਬ ਹਾਂਜੀ ਠੀਕ ਹੈ ਉਹ ਕਹਿੰਦੇ ਵੀ ਅੰਦਰ ਤਾਂ ਇੰਨੇ ਚੜਦੇ ਨਹੀਂ ਅੰਦਰੋਂ ਆਵਾਜ਼ ਕਿ ਇਹਨੂੰ ਭਈ ਮੈਂ ਕਿਹਾ ਵੀ ਮੈਂ ਤਾਂ ਲੰਦਾ ਹੀ ਨਹੀਂ ਪੈਸੇ ਠੀਕ ਹੈ ਮੈਂ ਕਹਿੰਦਾ ਕਿ ਗ੍ਰੰਥ ਸਾਹਿਬ ਅੰਦਰ ਛਡਾਓ ਉਹ ਲੋਕੀ ਮੱਲੋਮੱਲ ਦੀ ਕਹਿੰਦੇ ਅਸੀਂ ਖੁਸ਼ੀ ਨਾ ਦਿੰਦੇ ਆ ਫਿਰ ਮੈਂ ਇਸ ਕਰਕੇ ਨਹੀਂ ਜਾਂਦਾ ਮੈਂ ਕਿਹਾ ਅੰਦਰ ਛਡਾਓ ਢਿੱਲੇ ਮੱਠੇ ਤਾਂ ਨਹੀਂ ਹੁੰਦੇ ਕਦੇ ਹਾਂਜੀ ਢਿੱਲੇ ਮੱਠੇ ਬਿਮਾਰ ਹੁੰਦੇ ਢਿੱਲੇ ਮੱਠੇ ਨਹੀਂ ਐਨ ਜਾਨੇ ਆਉਂਦੇ ਸੈਰ ਦੂਰ ਸਭ ਕੁਝ ਢਿੱਲੇ ਮੱਠੇ ਤਾਂ ਅੱਜ ਤੱਕ ਅਸੀਂ ਹੋਏ ਨਹੀਂ ਦੇਖੇ ਨਹੀਂ ਅਸੀਂ ਕਦੇ ਢਿੱਲੇ ਮੱਠੇ ਦਾ ਹੋਵੋ ਹੀ ਨਾ ਕਦੇ ਹੋਵੋ ਹੀ ਨਾ ਲੋਹਾ ਸਰੀਰ ਹੈ ਲੋਹਾ ਕਦੀ ਕੋਟੀ ਸਵੈਟਰ ਪੁੱਛ ਲੋ ਪਾਇਆ ਪਾਇਆ ਨਹੀਂ ਸਰਦੀ ਗਰਮੀ ਭਜਦੇ ਰਹਿੰਦੇ ਆ 15 20 ਦਿਨ ਚ ਆ ਕੇ ਦੇਖਿਓ ਕਲੀਨ ਸ਼ੇਪ 16 ਸਾਲ ਦਾ ਮੁੰਡਾ ਇਹਨਾਂ ਨੇ ਦੇਖਿਆ
फिर मैं जाऊंगा ना फिर मैं बंदे कहे ओ मुंडिया देखी जरा रास्ता देखी अंग्रेजा वर्गा चेहरा अंग्रेजा वर्गा आना है तुसी फिर मैं आया करू तुनु मिल के जाके जदों भी मैं चंडीगढ़ आऊंगा तुनु मिल के जा मिले दर्शना दे मेले इथे और क्या है मैं लुधियाने तो हां अच्छा अच्छा ठीक है आया करूंगा मैं पक्का आया करूंगा ना बढ़िया मेरे को सारी दुनिया एक बारी जो आ गया ना वो दोबारा आंदा ही आंदा है काट दीजिए ये गल है चलो परमात्मा मेहर करे मेरे वीरे नु ए असि बच्चियां नु सेवा करदे आ बच्चियां नु पढ़ाउने आ अच्छा जी ये कारण आ साडा हां कदे साडे तिकर कोई लोड होवे जरूरत होवे सानू दसी एक मिनट ठहरो फिरोजपुर रोड हां हां लुधियाने ठीक है जी हम अपनी जेब पा ले इनू अपने सीने ना ला जब मेरी लोड होवे ठीक है मेनू मिलन दी मैं तुहाडे को बैठा ये जेड़ा पैसा ना अपने खून च डाल पा दंदा चंडीगढ़ 36 सेक्टर दे विच सेक्टर 23 23 जी इधर इधर सामने 36 आ ते इधर पिछले पासे 23 सेक्टर हां इथे एक रब्बी रूह पई आ मेरे को ता टीवी वाली भी आए जी लेक्चर देना ਉਹ ਕਹਿੰਦੇ ਅਸੀਂ ਤੁਹਾਨੂੰ ਤਨਖਾਹ ਦਵਾਂਗੇ ਲੈਕਚਰ ਦੋ ਦੁਨੀਆ ਨੂੰ ਤੱਕ ਦੱਸੋ ਮੈਂ ਜਾਂਦਾ ਹੀ ਨਹੀਂ 18 ਸਾਲ ਹੋ ਗਏ ਇਹਨਾਂ ਨੂੰ ਇੱਥੇ ਰਹਿੰਦਿਆਂ ਨੂੰ ਆ ਬੱਸ ਅੱਡਾ ਵੀ ਇਹਨਾਂ ਦੇ ਇੱਥੇ ਰਹਿੰਦੇ ਸਮੇਂ ਬਣਿਆ ਪਹਿਲਾਂ ਕੱਚਾ ਸੀਗਾ ਸਾਨੂੰ ਕੁਝ ਵੀਰਾਂ ਨੇ ਵੀਡੀਓ ਬਣਾ ਕੇ ਭੇਜੀ ਸੀ ਵੀ ਇੱਥੇ ਬਜ਼ੁਰਗ ਰਹਿੰਦਾ ਨੂੰ ਲੋੜ ਬੰਦ ਹੈ ਦੀ ਮਦਦ ਕੀਤੀ ਜਾਵੇ ਪਰ ਅਸੀਂ ਇੱਥੇ ਆਏ ਸਾਨੂੰ ਐ ਲੱਗਿਆ ਵੀ ਅਸੀਂ ਲੋੜਵੰਦ ਆ ਇਹ ਤਾਂ ਸਾਡੀਆਂ ਲੋੜਾਂ ਪੂਰੀਆਂ ਕਰਨ ਨੂੰ ਬੈਠਾ ਹੈ ਇਹ ਆਜ਼ਾਦ ਪੰਛੀ ਆ ਇਹਨੂੰ ਪਿੰਜਰੇ 'ਚ ਕੈਦ ਨਹੀਂ ਕੀਤਾ ਜਾ ਸਕਦਾ ਤੇ ਕੀਤਾ ਜਾਣਾ ਵੀ ਨਹੀਂ ਚਾਹੀਦਾ ਇਹ ਆਪਣਾ ਜੀਵਨ ਬਤੀਤ ਕਰ ਰਿਹਾ ਸੁਰਤ 'ਚ ਸੋਝੀ 'ਚ ਗੁਰੂ ਘਰ ਜਾਂਦਾ ਪ੍ਰਸ਼ਾਦਾ ਪਾਣੀ ਛਕਦਾ ਆਪਦਾ ਵਧੀਆ ਇੱਕ ਜਿਹੜੇ ਇਸ ਤਰ੍ਹਾਂ ਦੇ ਮਸਤ ਮੋਲਾ ਲੋਕ ਹੁੰਦੇ ਨੇ ਇਹਨਾਂ ਦਾ ਜ਼ਰੂਰ ਹੁੰਦਾ ਵੀ ਈੜੇ ਕੱਪੜੇ ਨਾਲ ਕਿਸੇ ਚੀਜ਼ ਨਾਲ ਪਿਆਰ ਨਹੀਂ ਟੌਰ ਕੱਢਣੀ ਨਾਲ ਕੋਈ ਪਿਆਰ ਨਹੀਂ ਹੈਗਾ ਪਰ ਉਦਾਂ ਸਾਫ਼ ਸੁਥਰੇ ਆ ਸਮੈਲ ਨਹੀਂ ਆਉਂਦੀ ਕੋਈ ਕੇਸਾਂ 'ਚੋਂ ਜਾਂ ਹੋਰ ਕੱਪੜੇ ਜ਼ਰੂਰ ਉਹੀ ਪਾ ਲੈਂਦੇ ਨੇ ਕਹਿੰਦੇ ਵੀ ਅਸੀਂ ਸਾਬਣ ਨਾਲ ਨਹੀਂ ਧੋਂਦੇ ਪਾਣੀ ਨਾਲ ਨਹੀਂ ਸਾਬਣਾ ਧੋ ਲਈ ਦੇ ਅੱਛਾ ਧੋ ਲੈਂਦੇ ਧੁੱਪੇ ਨਹੀਂ ਪਾਈ ਧੁੱਪੇ ਨਹੀਂ ਪਾਉਂਦੇ ਪਿੰਡੇ ਦੀ ਪਾ ਕੇ ਸਕਾ ਲਈ ਦੇ ਕੋਈ ਸੂਲ ਪਰਮਾਤਮਾ ਕੀ ਉਹੀ ਹਵਾ ਬਣ ਕੇ ਉੱਡ ਜਾਂਦਾ ਸੁੱਕ ਜਾਂਦਾ ਐਸੀ ਬੋਡੀ ਬਣਾਈ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੇ ਨੇ ਅਸੀਂ ਵੀ ਬਹੁਤ ਸਾਰੇ ਬੰਦਿਆਂ ਨੂੰ ਲੈ ਕੇ ਜਾਂਦੇ ਹਾਂ ਪਰ ਅੱਜ ਸੁਰਿੰਦਰ ਕੁਮਾਰ ਜੀ ਨੂੰ ਮਿਲ ਕੇ ਮਹਿਸੂਸ ਹੋਇਆ ਵੀ ਇਹਨਾਂ ਨੂੰ ਇੱਥੋਂ ਲੈ ਕੇ ਜਾਣਾ ਸ਼ਾਇਦ ਸਹੀ ਨਾ ਹੋਵੇ ਬਾਕੀ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਗਾਈਡ ਕਰਿਓ ਇਸ ਤਰ੍ਹਾਂ ਦੇ ਕੇਸਾਂ 'ਚ ਅਸੀਂ ਕੀ ਕਰੀਏ ਕਿੱਦਾਂ ਇੱਕ ਬੰਦਾ ਜਿਹੜਾ ਆਪਣੀ ਮਰਜ਼ੀ ਨਾਲ ਆਪਣੇ ਜੀਵਨ ਨੂੰ ਬਤੀਤ ਕਰ ਰਿਹਾ ਚੰਡੀਗੜ੍ਹ ਵਰਗੇ ਸ਼ਹਿਰ 'ਚ ਤੁਸੀਂ ਦੇਖੋ ਫੂਡ ਦੇ ਡੱਬੇ ਚਮਚੇ ਇੱਦਾਂ ਹਰ ਚੀਜ਼ ਆਪਣੀ ਜਗ੍ਹਾ ਤੇ ਪਾਣੀ ਦੀਆਂ ਬੋਤਲਾਂ ਭਰੀਆਂ ਹੋਈਆਂ ਕੰਬਲ ਰਜਾਈਆਂ ਬਿਸਤਰਾ ਲੱਗਿਆ ਵਧੀਆ ਉੱਥੇ ਜਾ ਕੇ ਦਾਲ ਫੁਲਕਾ ਦੇ ਕੇ ਇਹਨਾਂ ਨੂੰ ਗੱਲ ਬਿਲਕੁਲ ਸਹੀ ਆ ਕੈਦ ਕਰਨ ਵਾਲੀ ਗੱਲ ਆ ਇੱਥੇ ਆਪਦੀ ਆਜ਼ਾਦ ਜ਼ਿੰਦਗੀ ਮਹੀਨੇ ਦੇ ਮੈਂ 7 ਕਿਲੋ ਬਦਾਮ ਖਾਂਦਾ ਜੀ ਹੁਣ ਵੀ ਮੇਰੇ ਜੇਬ 'ਚ ਪਏ ਆ ਮੈਂ ਕੱਢ ਕੇ ਦਿਖਾਉਂਦਾ ਤੁਹਾਨੂੰ ਦਿਖਾਓ ਜੀ ਇੱਕ ਬਾਈ ਜੀ ਮੈਂ ਤੁਹਾਨੂੰ ਬੇਨਤੀ ਆ ਮੇਰੀ ਦੱਸੋ ਜੇ ਮੰਨੋਗੇ ਤਾਂ ਬੋਲੋ ਬੋਲੋ ਤੁਸੀਂ ਲੀੜੇ ਕੱਪੜੇ ਜ਼ਰੂਰ ਚੇਂਜ ਕਰ ਲਿਆ ਕਰੋ ਦੇਖੋ ਮੇਰੀ ਗੱਲ ਕਰਕੇ ਮੈਂ ਐਕਸਰਸਾਈਜ਼ ਕਰਨਾ ਹੈ ਨਹੀਂ ਆਪਾਂ 4-5 ਘੰਟੇ ਵਾਕਿੰਗ ਕਰਨਾ ਹੈ ਪਸੀਨਾ ਨਿਕਲਦਾ ਸਰਦੀ ਕਰਕੇ ਨਹੀਂ ਪਰ ਦੇਖੋ ਨਾ ਚਲੋ ਮੈਂ ਤੁਹਾਨੂੰ ਮਾਈਂਡ ਨਾ ਕਰਿਓ ਪਲੀਜ਼ ਦੇਖੋ ਬਾਹਲੇ ਮੈਲੇ ਹੋਏ ਪਏ ਪਤਾ ਕੀ ਆ ਪੈਂਟਾਂ ਵਗੈਰਾ ਲੈ ਦਈਏ ਇੱਥੋਂ ਲੈ ਲਓ ਮੇਰੀ ਇੱਕ ਗੱਲ ਸੁਣੋ ਇਹ ਜਿਹੜੀ ਸਾਡੀ ਜ਼ਿੰਦਗੀ ਹੈ ਨਾ ਠੀਕ ਹੈ ਇੱਥੇ ਮਿੱਟੀ ਉੱਡਦੀ ਹੈ ਦੇਖੋ ਮੈਂ ਕਿੱਦਾਂ ਚਮਕਾ ਕੇ ਰੱਖਿਆ ਇਹਨੂੰ ਮੈਂ ਰੋਜ਼ 5-6 ਘੰਟੇ ਸਫਾਈ ਕਰੂੰ ਸਾਰੀ ਮਿੱਟੀ ਉੱਪਰ ਪੈਂਦੀ ਹੈ ਉਹ ਧੋ ਲਓ ਹੋਰ ਪਾ ਲਓ ਉਹ ਫਿਰ ਮਿੱਟੀ ਹੋ ਜਾਣੇ ਕਹਿੰਦੇ ਪ੍ਰਣਾਮ ਕਰੋ ਇਸ ਧਰਤੀ ਕੋ ਜਿਸਨੇ ਹਮਕੋ ਜਨਮ ਦਿਆ ਕਿਤਨੀ ਬੜੀ ਹੈ ਗੋਦ ਇਸਕੀ ਕਿਤਨਾ ਬੜਾ ਹੈ ਦਿਲ ਇਸਕਾ ਪ੍ਰਣਾਮ ਕਰੋ ਕਿਤਨੀ ਪਬਲਿਕ ਇਤਨੇ ਜੋ ਇੰਜੋਇਮੈਂਟ ਕਰ ਰਹੀ ਹੈ ਸਭ ਵੀ ਹੈ ਸਵੇਰੇ ਉੱਠ ਕੇ ਨਾ ਧੋ ਕੇ ਪਹਿਲੇ ਧਰਤੀ ਨੂੰ ਮੱਥਾ ਟੇਕੋ ਇਹ ਤੋਂ ਵੱਡੀ ਧਰਤੀ ਨੂੰ
मिट्टी सब कुछ है, इंसान ने भी मिट्टी की मिल जाना है। और बहुत बढ़िया कपड़े टोर एंड सब उन्हें बीच भी कुछ नहीं रखे। शर्मा जी ने बादाम भी रखे हुए ने, शर्मा जी बादाम भी भुजे हुए खाते ने। इस तरह 7 किलो बादाम महीने तक वाहेगुरु नशा कोई नहीं। जो कह देना उन्होंने भी शिक्षा देने कि नशा नहीं करना, एक सिगरेट पीना 11 मिनट उम्र कटती है। वाह जी वाह, उन्होंने शिक्षा दे दी है। पनीरी आ जाती है, स्मोकिंग की थी नहीं, कोई पैक नहीं, जिंदगी च नहीं शराब, ये तो गंदिया चीजा है। इंसान कहता पैसा गया तो क्या गया, शरीर का अंग गया तो सब कुछ चला गया। शरीर का अंग नहीं जाना चाहिए, वो भी बंदे हैगे है। सुना वो भी बंदे हैगे जेडे जुआरिए जुए हाल जाते अपनी किटनी बेच देते हो, वो डंगर है। चौबी घंटे रजा रहना। ਲੋਕੀ 2 ਟਾਈਮ ਖਾਂਦੇ ਆ, 3 ਟਾਈਮ ਖਾਂਦੇ, ਮੈਂ 7 ਟਾਈਮ ਖਾਣਾ। ਐਕਸਰਸਾਈਜ਼ ਕਰਨਾ, ਹਜ਼ਮ ਕਰਨਾ। ਉਹ ਪ੍ਰਾਈਮ ਮਿਨਿਸਟਰ ਵੀ ਨਹੀਂ ਖਾ ਸਕਦਾ, ਕਿਉਂ? ਉਹਨੇ ਕੁਰਸੀ ਤੇ ਬੈਠੇ ਰਹਿਣਾ 36 ਮਹੀਨਿਆਂ, ਟੈਨਸ਼ਨ ਆ ਉਹਨਾਂ ਬਲੱਡ ਬਣਨਾ ਨਹੀਂ ਜਿੱਦਾਂ ਚੱਲ ਜਾਂਦਾ। ਸਾਨੂੰ ਨੋ ਟੈਨਸ਼ਨ, ਟੈਨਸ਼ਨ ਤੋਂ ਸੀ ਜਨਮ ਨਹੀਂ ਦਿੰਦੇ, ਉਹੋ ਜਿਹਾ ਕੰਮ ਹੀ ਨਹੀਂ ਕਰਦੇ। ਆਪਣੇ ਪ੍ਰਾਈਮ ਮਿਨਿਸਟਰ ਕੌਣ ਆ? ਹਾਂਜੀ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ। ਨਰਿੰਦਰ ਮੋਦੀ ਉਹ ਵੀ ਮਿਲਦਾ ਹੈ ਮੈਨੂੰ ਇੱਥੇ ਆ ਕੇ, ਉਹ ਕਿਹੜਾ ਨਹੀਂ ਮਿਲਦਾ। ਇੱਕ ਬੰਦਾ ਆਇਆ ਇੱਥੇ, ਕਹਿੰਦਾ ਕਦੀ ਉਗਰਵਾਦੀ ਦੇਖੇ? ਮੈਂ ਕਿਹਾ ਯਾਰ ਮੈਂ ਤਾਂ ਨਾ ਹੀ ਸੁਣਿਆ। ਠੀਕ ਹੈ, ਬੈਲਟ ਪਾਈ ਐਵੇਂ, ਠੀਕ ਹੈ। ਜਦੋਂ ਉਹਨੇ ਚੱਕਿਆ ਨਾ, ਠੀਕ ਹੈ, ਜਾਂ ਉਹਨੇ ਚੱਕਿਆ ਦਿਖਾਇਆ, ਮੈਂ ਕਿਹਾ ਹੁਣ ਮੇਰੇ 'ਤੇ ਚਲਾਓ। ਮੈਂ ਖੜ ਗਿਆ, ਮੈਂ ਕਿਹਾ ਕੱਲ੍ਹ ਦਿਖਾਇਆ, ਕਹਿੰਦਾ ਚਲਾ। ਕਹਿੰਦਾ ਮਹਾਰਾਜ ਤੁਹਾਡੇ 'ਤੇ ਅਸੀਂ ਪੈਰ ਛੋਨੇ, ਤੁਹਾਨੂੰ ਕੋਈ ਤੰਗ ਕਰੇ ਮੈਨੂੰ ਦੱਸ ਦਿਓ, ਮਾਰ ਦੂੰਗਾ। ਮੈਂ ਕਿਹਾ ਉਹ ਤਾਂ ਅਜਗਾਰਮੈਂਟ ਮੇਰੇ ਕੋਲ ਵੀ ਹੈਗਾ, ਉਹ ਮੇਰੇ ਕੋਲ ਵੀ ਹੈਗਾ। ਮੈਂ ਕਿਹਾ ਕਹਿੰਦਾ ਅਸੀਂ ਤਾਂ ਤੁਹਾਡੇ ਦਰਸ਼ਨ ਕਰਨ ਆਏ ਹਾਂ, ਠੀਕ ਹੈ, ਤੋ ਤੁਹਾਡੇ ਬਾਰੇ ਕਿਸੇ ਨੇ ਦੱਸਿਆ, ਅਸੀਂ ਤੁਹਾਨੂੰ ਮਿਲਣ ਆਏ ਹਾਂ, ਠੀਕ ਹੈ। ਉਹ 6 ਮਹੀਨੇ ਬਾਅਦ ਮੇਰੇ ਕੋਲ ਆਉਂਦੇ ਹੁੰਦੇ, ਫਿਰ ਕਰਾਂਗੇ ਗੱਲਾਂ ਜੇ ਚੱਲਣਾ ਤਾਂ ਦੱਸ ਸਾਡੇ ਨਾਲ। ਮੈਂ ਕਿਹਾ ਥੈਂਕ ਯੂ, ਮੁੜ ਆਵਾਂਗੇ, ਛੱਡ ਜਾਾਂਗੇ ਵਾਪਸ। ਨਾ ਨਾ ਕੋਈ ਗੱਲ ਨਹੀਂ, ਐ ਕਰਦੇ ਆ, ਬ੍ਰੇਕਫਾਸਟ ਕਰਕੇ ਆ ਜਾਂਦੇ ਆ। ਮੈਂ ਕਿਹਾ ਮੈਂ ਫੁੱਲ ਐ ਰੱਜਿਆ ਪਿਆ ਐ, ਓਏ ਆ ਜਾ, ਉਹ ਤੁਹਾਡੇ ਆ ਗਿਆ, ਹੋਰ ਆ ਗਿਆ, ਖੁਸ਼ ਹੋ ਗਿਆ। ਉੱਠ ਖਾਣ, ਨਾ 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 ਬਸ ਆ ਚਲੀ ਬਸ, ਫੇਰ ਆ ਚਲੀ ਦਰਸ਼ਨ ਦਰਸ਼ਨ ਗੇੜਾ ਕੱਢ ਕੇ ਮੁੜੇ ਹੁੰਦੇ। ਠੀਕ ਆ ਬਾਈ, ਬਹੁਤ ਖੁਸ਼ੀ ਹੋਈ ਤੈਨੂੰ ਮਿਲ। ਇੱਥੇ ਤਾਂ ਮੇਰੇ ਕੋਲ ਬੰਦੇ ਇਦਾਂ ਦੇ ਆ, ਚਲੋ ਆਪਾਂ ਹੋਟਲ ਆਈਸਕ੍ਰੀਮ ਖਾਣਾ ਖਵਾ ਕੇ ਤੁਹਾਨੂੰ ਇੱਥੇ ਲਿਆਉਂਦੇ। ਮੈਂ ਕਿਹਾ ਮੈਨੂੰ ਪਰਮਾਤਮਾ ਦਾ ਆਰਡਰ ਨਹੀਂ ਹੈ, ਮੈਂ ਨਹੀਂ ਜਾਂਦਾ। ਉਹ ਬੰਦੇ ਆਉਂਦੇ ਦਿਨ 'ਚ 20 ਕਾਰਾਂ, ਜਿੱਦਣ ਪਰਮਾਤਮਾ ਦਾ ਆਰਡਰ ਹੋ ਗਿਆ 20 ਕਾਰਾਂ ਆਉਂਦੀਆਂ ਮੇਰੇ ਕੋਲ ਇੱਥੇ, ਜੋ ਕਹਿੰਦੇ ਚਲੋ ਖਾਣਾ ਖਵਾ ਕੇ ਲਈਏ। ਨਹੀਂ ਇੱਥੇ ਆਦਾ ਸਭ ਕੁਝ, ਜਿੱਦਣ ਆਰਡਰ ਹੋ ਗਿਆ ਦੱਸ ਦੀ, ਹਾਂ ਚੱਲ ਬੜਾਂਗੇ। ਮੈਂ ਸਪੈਸ਼ਲ ਦੱਸਾਂਗਾ ਕਾਰਡ ਆ ਗਿਆ ਤੁਹਾਡਾ, ਉਹ ਆ ਗਿਆ ਨੰਬਰ। ਠੀਕ ਆ ਬਾਈ, ਠੀਕ ਆ ਬਾਈ, ਬਲਜਿੰਦਰ ਬਾਈ, ਠੀਕ ਆ ਬਾਈ।